ਕਾਮਿਆਂ ਨੂੰ ਛੱਡਿਆ ਨਹੀਂ ਪਾਵੇ ਸੂਟ ਗੁੱਚੀ ਆੜੇ ਪਾਉਣ ਲੱਗ ਪਏ ਅਸੀਂ ਕੁੜਤੇ ਪਜਾਮਿਆਂ ਨੂੰ ਛੱਡਿਆ ਨਹੀਂ ਪਾਵੇ ਸੂਟ ਗੁੱਚੀ ਆੜੇ ਪਾਉਣ ਲੱਗ ਗੇੜਾ ਇੱਕ ਹੀ ਬਥੇਰਾ ਤੇਰੇ ਟਾਊਨ ਨੀ ਸਿਰ ਬਦਲਾ ਦੀ ਔਰ ਪੈਰ ਡਾਊਨ ਨੀ ਕਾਲੇ ਰੰਗ ਦੇ ਸ਼ੌਕੀਨ ਮੁੰਡੇ ਬਰਾਊਨ ਨੀ ਮਿਲਦੇ ਆ ਬਸ ਯਾਰਾਂ ਦੇ ਅਰਾਊਂਡ ਨੀ So, welcome back guys, ਕੀ ਹਾਲ ਚਾਲ ਆ ਸਭ ਦਾ ਫੁੱਲੀ ਸਾਰੇ ਵਧੀਆ ਹੋਵੋਗੇ ਜਾਨ ਤੋਂ ਪਿਆਰਾ K9 RV ਪਨੇਸਰ ਇੱਕ ਟਰੈਕ ਆਇਆ ਬਹੁਤ ਸੋਹਣਾ ਅਤੇ ਅੱਜ ਸਟਾਰਟ ਕਰਦੇ ਹਾਂ ਅਨਨੋਨ ਟੈਲੈਂਟ ਅਤੇ ਨਵੇਂ ਟੈਲੈਂਟ ਨੂੰ ਸਪੋਰਟ ਕਰਨਾ ਸਾਡਾ ਕੰਮ ਆ ਅੱਜ ਸਟਾਰਟ ਕਰਦੇ ਗਾਣਾ ਮੇਰੇ ਅੱਗੇ ਆਇਆ ਅਤੇ ਮੈਂ ਸੁਣ ਕੇ ਦੇਖਿਆ ਮੈਨੂੰ ਬਹੁਤ ਪਿਆਰਾ ਜਿਹਾ ਲੱਗਿਆ ਕਿਉਂਕਿ ਥੰਬਨੇਲ ਬਹੁਤ ਸੋਹਣਾ ਸੀ ਗਾਣੇ ਦਾ ਆ ਜਾਓ ਦੇਖੀਏ Mass Records ਇੱਕ ਨਹੀਂ ਹੁੰਦੀ ਸੋਫਟ ਜਿਹੀ ਵੋਕਲ ਨਹੀਂ ਹੁੰਦੀ ਮਤਲਬ ਕਿ ਜਿਹੜੀ ਜਿਵੇਂ ਹਰਨੂਰ ਦੀ ਆ ਥੋੜ੍ਹੀ ਸੋਫਟ ਜਿਹੀ ਵੋਕਲ ਜਿਹੜੀ ਬੰਦਾ ਬਿਨਾਂ ਥੱਕੇ ਬਿਨਾਂ ਇਰੀਟੇਟ ਹੋਏ ਕਾਫੀ ਟਾਈਮ ਤੱਕ ਸੁਣ ਸਕਦਾ ਉਦਾਂ ਦੀ ਵੋਕਲ ਆ ਮੇਰੇ ਚਿਰ ਹੋਇਆ ਤੇਰੇ ਪਿੱਛੇ ਮਾਰਦੀ ਤੈਨੂੰ ਖੋਣ ਤੋਂ ਮੈਂ ਰਵਾਂ ਡਰਦੀ ਛੱਡਾ ਤੂੰ ਹੀ ਮੇਰੇ ਜੀਣ ਦਾ ਸਹਾਰਾ ਵੇ ਜਿੱਥੇ ਤੂੰ ਕਹੇਗਾ ਮਿਊਜ਼ਿਕ ਨਾ ਹਾਂ ਥੋੜੀ ਵੋਕਲਸ ਹਲਕੇ ਵਿੱਚ ਆਈਆਂ ਸੀ ਜੀਣ ਦਾ ਸਹਾਰਾ ਵੇ ਜਿੱਥੇ ਤੂੰ ਕਹੇਗਾ ਤੇਰੇ ਨਾਲ ਖੜ ਜੂ ਤੇਰੇ ਲਈ ਮੈਂ ਦੁਨੀਆ ਨਾਲ ਲੜ ਜੂ ਤੇਰੇ ਬਿਨਾ ਹੋਣਾ ਮੇਰਾ ਨਾ ਗੁਜ਼ਾਰਾ ਵੇ ਤੂੰ ਜੱਟਾ ਮੈਨੂੰ ਜਾਨ ਤੋਂ ਪਿਆਰਾ ਵੇ ਤੂੰ ਜੱਟਾ ਮੈਨੂੰ ਜਾਨ ਤੋਂ ਪਿਆਰਾ ਵੇ ਇੱਕ ਪਿਆਰਾ ਜਿਹਾ ਰੋਮਾਂਟਿਕ ਜਿਹਾ ਟਰੈਕ ਆ ਠੀਕ ਆ ਬਹੁਤ ਸੋਹਣੀ ਕਲਰ ਗ੍ਰੇਡਿੰਗ ਹੋਈ ਹੋਈ ਆ ਵੀਡੀਓ ਦੀ ਲੋਕੇਸ਼ਨ ਬਹੁਤ ਸੋਹਣੀ ਥੋੜ੍ਹੀ ਪਹਾੜੀ ਇਲਾਕਾ ਨਾ ਕਸੌਲੀ ਆਪਣਾ ਸ਼ਿਮਲੇ ਵਾਲੇ ਪਾਸੇ ਦਾ ਉੱਧਰ ਦਾ ਬੀਟ ਨਾਲ ਉਹ ਐਡੀਟਿੰਗ ਬਹੁਤ ਸੋਹਣੀ ਲੱਗਦੀ ਹੈ ਬਹੁਤ ਪਿਆਰੀ ਲੱਗਦੀ ਹੈ ਤੂੰ ਜੱਟਾ ਮੈਨੂੰ ਜਾਨ ਤੋਂ ਪਿਆਰਾ ਵੇ ਤੂੰ ਜੱਟਾ ਮੈਨੂੰ ਜਾਨ ਤੋਂ ਪਿਆਰਾ ਵੇ ਤੂੰ ਜੱਟਾ ਮੈਨੂੰ ਜਾਨ ਤੋਂ ਪਿਆਰਾ ਵੇ ਲੋਕੇਸ਼ਨ ਹੈ ਆਹ ਨਾਈਸ ਸੀਰੀਅਸਲੀ ਨਾਈਸ ਤੂੰ ਜੱਟਾ ਮੈਨੂੰ ਸਮਝ ਨਹੀਂ ਆਇਆ ਥੱਲੇ ਕਿ ਪਾਣੀ ਆ ਜਾਂ ਥੱਲੇ ਬੱਦਲ ਨੇ ਮਟ ਮੈਨੂੰ ਜਾਨ ਤੋਂ ਪਿਆਰਾ ਵੇ ਜੋ ਮਰਜ਼ੀ ਹੈ ਜਿਵੇਂ ਮਰਜ਼ੀ ਹੈ ਬਹੁਤ ਹੀ ਸੋਹਣਾ
एक ट्रैक, एक मिठा जहा ट्रैक, एक बहुत ही प्यारी जी वीडियो। वीडियो किन्ने ने बनाई है, वीडियो में मोशन पिक्चर फिल्म्स, ओके बहुत सोना काम किया गया। सीरियसली मतलब कि ना मैनू किसी पास कोई कमी फील नहीं हुई। हाँ जो अपना भाई सी के नाइन जो सिंगर ने उन्होंने की सकता वा थोड़ा जहा स्लैंग दिल्ली टाइप मैं फील होया, थोड़ा पंजाब देसी टच हो गए ना, मतलब कि होर सैक्सी है अपना स्लैंग थोड़ा जहा होर देसी टच कर पाया तो बहुत सारा चीज़ आ। गाने यार कोई कमी नहीं हैगी, लोकेशन तुम देख ली इन प्यार लोकेशन, एक रोमांटिक ट्रैक में जो जो चीज़ चाहिए होंगी वह कुट कुट के भरी हुई है गाने, ठीक है। बाकी थोड़ा जहा माफ करो गला बैठे हुआ, मैं लस्सी पी रही ठंडी, ठीक है। तो बाकी मतलब एक फुल फ्लैश्ड रोमांटिक सोलफुल जहा ट्रैक, इस गाने का ना लोफी वर्जन आना चाहिए। मैं सीरियसली कहूँगा जे केन एन भाई देख रहे हैं या रवि पनीसर भाई भी देख रहे हैं, एक लोफी वर्जन इस ट्रैक का उन्हें लोफी क्रिएट करके तो जरूर पाया जाए। बहुत ज़्यादा गाने का वर्क करने की उम्मीद है मैं सीरियसली। तो बाकी दैट्स ऑल, मेरे छेती नवा रिएक्शन, सत श्री अकाल।